ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਪੰਜਾਬ ਦੀ ਨੌਜਵਾਨੀ ਨੂੰ ਘੁਣ ਦੀ ਤਰ੍ਹਾਂ ਖਾਰੇ ਨਸ਼ਿਆਂ ਨੂੰ ਜੜੋਂ ਖਤਮ ਕਰਨ ਲਈ ਪੁਲਿਸ ਪ੍ਰਸ਼ਾਸਨ ਨੇ ਜ਼ਮੀਨੀ ਪੱਧਰ ਤੇ ਜਾਗਰੂਕਤਾ ਮੁਹਿੰਮ ਤੇਜ਼ ਕਰ ਦਿੱਤੀ ਹੈ। ਇਸੇ ਲੜੀ ਤਹਿਤ ਸਾਦਾ ਵਾਲੀ ਬਸਤੀ ਮੋਗਾ ਵਿਖੇ ਨਸ਼ਿਆਂ ਵਿਰੁੱਧ ਵਿਸ਼ਾਲ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ DSP ਕੇਸਰ ਸਿੰਘ ਨੇ ਥਾਣਾ City 2 ਦੇ ਮੁੱਖ ਅਫਸਰ ਨਾਲ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ DSP ਨੇ ਕਿਹਾ ਕਿ ਸਮਾਜ ਦੇ ਮੱਥੇ ਲੱਗੇ ਨਸ਼ੇ ਦੇ ਕਲੰਕ ਨੂੰ ਜੜੋਂ ਖਤਮ ਕਰਨ ਲਈ ਹਰੇਕ ਵਿਅਕਤੀ ਦਾ ਫਰਜ਼ ਬਣਦਾ ਹੈ ਕਿ ਉਹ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਵੇ। ਅੱਜ ਜਿਹੜਾ ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮਾਨਯੋਗ DGP ਸਾਹਿਬ, SSP ਸਾਹਿਬ ਮੋਗਾ ਦੀ ਹਦਾਇਤਾਂ ਦੇ ਜਿਹੜਾ ਨਸ਼ਾ ਵਿਰੋਧੀ ਡਰੱਗ ਡਰਾਈਵ ਮੁਹਿੰਮ ਚਲਾਈ ਗਈ ਆ, ਜਿਸ ਦੇ ਸੰਬੰਧ ਵਿੱਚ ਅੱਜ ਬਸਤੀ ਸਾਧਾ ਵਾਲੀ ਵਿਖੇ ਇਹ ਨਸ਼ੇ ਦੇ ਵਿਰੁੱਧ ਸੈਮੀਨਾਰ ਕਰਵਾਇਆ ਗਿਆ। ਲੋਕਾਂ ਨੂੰ ਇਹਦੇ ਨਸ਼ੇ ਦੇ ਮਾੜੇ ਪੈਣ ਵਾਲੇ ਪ੍ਰਭਾਵਾਂ ਸੰਬੰਧੀ ਅਤੇ ਨਸ਼ਾ ਵੇਚਣ ਵਾਲਿਆਂ ਨੂੰ ਦੇ ਬਾਰੇ ਸੂਚਿਤ ਕਰਨ ਲਈ ਇਹ ਸੈਮੀਨਾਰ ਕਰਵਾਇਆ ਗਿਆ। ਕੀ ਜਾਣਕਾਰੀ ਦਿੱਤੀ ਗਈ ਇਹਨਾਂ ਨੂੰ? ਅਸੀਂ ਆਪਣੇ ਟੈਲੀਫੋਨ ਨੰਬਰ ਪਹਿਲਾਂ ਵੀ ਇਹਨਾਂ ਕੋਲ ਸ਼ਾਇਦ ਹੋ ਸਕਦੇ ਆ, ਪਰ ਨਹੀਂ, ਦੁਬਾਰਾ ਨਵੇਂ ਸਿਰਿਓਂ SHO ਸਾਹਿਬ, ਮੈਂ ਆਪਣਾ SSP ਸਾਹਿਬ ਦੇ ਆਫਿਸ ਦਾ ਟੈਲੀਫੋਨ ਨੰਬਰ ਨੋਟ ਕਰਾਏ ਹੈਗੇ ਆ। ਅਤੇ ਪੰਜਾਬ ਸਰਕਾਰ ਵੱਲੋਂ ਬਠਿੰਡਾ ਤੇ ਰੋਪੜ ਦੇ ਥਰਮਲ ਪਲਾਂਟ ਨੂੰ ਬੰਦ ਕਰਨ ਲਈ ਲਏ ਗਏ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ। ਬਰਨਾਲਾ ਵਿੱਚ ਵੀ ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ ਕੈਪਟਨ ਸਰਕਾਰ ਦੇ ਲਏ ਗਏ ਫੈਸਲੇ ਦੇ ਖਿਲਾਫ ਬਿਜਲੀ ਗ੍ਰਿਡ ਬਰਨਾਲਾ ਦੇ ਅੱਗੇ ਰੋਸ ਧਰਨਾ ਦਿੱਤਾ ਗਿਆ। ਇਸ ਰੋਸ ਧਰਨੇ ਵਿੱਚ ਬਿਜਲੀ ਮੁਲਾਜ਼ਮਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਅਤੇ ਕੈਪਟਨ ਦਾ ਪੁਤਲਾ ਫੂਕ ਕੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਮੰਗ ਕੀਤੀ ਕਿ ਪੰਜਾਬ ਸਰਕਾਰ ਆਪਣਾ ਫੈਸਲਾ ਤੁਰੰਤ ਵਾਪਸ ਲਵੇ, ਨਹੀਂ ਤਾਂ ਉਹ ਆਪਣਾ ਸੰਘਰਸ਼ ਇਸੇ ਤਰ੍ਹਾਂ ਤੇਜ਼ ਰੱਖਣਗੇ। ਅੱਜ ਦਾ ਧਰਨਾ ਥਰਮਲ ਬਠਿੰਡਾ ਅਤੇ ਥਰਮਲ ਰੋਪੜ ਦੇ 2 ਯੂਨਿਟਾਂ ਨੂੰ ਬੰਦ ਕਰਨ ਦੇ ਵਿਰੋਧ ਵਜੋਂ ਕੀਤਾ ਜਾ ਰਿਹਾ। ਮੈਂ ਇਹ ਕਹਿਣਾ ਚਾਹੁੰਦਾ ਜੀ, ਸਾਡੀ 18, 11, 17 ਨੂੰ ਬਿਜਲੀ ਮੁਲਾਜ਼ਮ ਏਕਤਾ ਮੰਚ ਦੀ ਚੇਅਰਮੈਨ ਸਾਹਿਬ ਨਾਲ ਮੀਟਿੰਗ ਹੋਈ ਸੀਗੀ। ਉਹਦੇ ਵਿੱਚ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਅਸੀਂ ਜਿਹੜਾ ਸਾਡੀ ਇਹ ਮੰਗ ਸੀਗੀ ਵੀ ਜਿਹੜੇ ਤੁਸੀਂ ਵਰਕਸ਼ਾਪਾਂ ਬੰਦ ਕਰਨ ਜਾ ਰਹੇ ਹੋ ਜਾਂ ਥਰਮਲਾਂ ਨੂੰ ਬੰਦ ਕਰਨ ਜਾ ਰਹੇ ਹੋ, ਬਈ ਇਹ ਬੰਦ ਨਹੀਂ ਹੋਣੇ ਚਾਹੀਦੇ। ਲੁਧਿਆਣਾ ਵਿੱਚ ਪਿਛਲੇ ਸਮੇਂ ਸੁਪਰੀਮ ਕੋਰਟ ਨੇ ਇੱਕ ਆਰਡਰ ਜਾਰੀ ਕੀਤਾ ਸੀ ਕਿ ਜਿਹੜੀ ਵੀ ਗੱਡੀਆਂ ਦੇ ਅੱਗੇ ਬੰਪਰ ਲੱਗਿਆ ਹੋਵੇਗਾ ਉਸਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਮਨਾ ਕਰਨ ਦੀ ਸੂਰਤ ਵਿੱਚ ਵੀ ਜੇਕਰ ਗੱਡੀ ਮਾਲਕ ਬੰਪਰ ਨਹੀਂ ਹਟਾਉਂਦਾ ਤਾਂ ਉਸਨੂੰ 2 ਸਾਲਾਂ ਦੀ ਸਜ਼ਾ ਜਾਂ 15,000 ਰੁਪਏ ਜੁਰਮਾਨਾ ਹੋਵੇਗਾ। ਪਰ ਖਬਰ ਫੈਲਣ ਦੇ ਬਾਵਜੂਦ ਵੀ ਟ੍ਰੈਫਿਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਜਦੋਂ ਪੱਤਰਕਾਰਾਂ ਨੇ ADCP ਸੁਖਪਾਲ ਸਿੰਘ ਬਰਾੜ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਾਰਵਾਈ ਕਰਨ ਦਾ ਪੂਰਾ ਭਰੋਸਾ ਦਵਾਇਆ। ਹੁਣ ਵੇਖਣਾ ਇਹ ਹੈ ਕਿ ਸੁਪਰੀਮ ਕੋਰਟ ਦੇ ਆਰਡਰ ਹੋਣ ਦੇ ਬਾਵਜੂਦ ਜੇਕਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਕੀ ADCP ਸੁਖਪਾਲ ਸਿੰਘ ਬਰਾੜ ਸਿਰਫ ਮੀਡੀਆ ਵਿੱਚ ਸੁਰਖੀਆਂ ਬਟੋਰਨ ਲਈ ਹੀ ਅਜਿਹੀਆਂ ਬਿਆਨਬਾਜ਼ੀਆਂ ਕਰ ਰਹੇ ਹਨ? ਗੱਡੀ ਦੇ ਵਿੱਚ ਕੋਈ ਵੀ ਜਿਹੜੀ ਮੋਡੀਫਿਕੇਸ਼ਨ, ਕੋਈ ਵੀ ਮੋਡੀਫਾਈ ਕਰਦਾ ਗੱਡੀ ਨੂੰ ਕਿਸੇ ਵੀ ਤਰ੍ਹਾਂ ਦਾ, ਅਸੀਂ ਪਹਿਲਾਂ ਵੀ ਵੈਸੇ ਉਹਨਾਂ ਚੀਜ਼ਾਂ ਦਾ ਚਲਾਨ ਕਰਦੇ ਹਾਂ, ਉਹਨਾਂ ਗੱਡੀਆਂ ਦਾ ਚਲਾਨ ਕਰਦੇ ਹਾਂ। ਅਤੇ ਹੁਣ ਜਿਹੜਾ ਬੰਪਰ ਨੂੰ ਲੈ ਕੇ ਇਸ਼ੂ ਹੋਇਆ, ਅਸੀਂ ਜ਼ੋਨ ਇੰਚਾਰਜਾਂ ਨੂੰ ਵੈਸੇ ਪਹਿਲਾਂ ਵੀ ਦੱਸ ਚੁੱਕੇ ਹਾਂ ਅਤੇ ਸਾਡੇ ਚਲਾਨ ਹੋਣੇ ਸ਼ੁਰੂ ਵੀ ਹੋ ਗਏ ਆ, ਅਤੇ ਅਸੀਂ ਉਹਨਾਂ ਦੇ ਖਿਲਾਫ਼ ਵੀ ਜੋ ਵੀ ਬਣਦਾ ਜੋ ਚਲਾਉਣਾ ਹੈ ਉਹ ਅਸੀਂ ਕਰਨ ਲੱਗੇ। ਨੁਕਸਾਨ ਤਾਂ ਜੇ ਆਪਾਂ ਸੋਚੀਏ, ਜਿਵੇਂ ਗੱਡੀਆਂ ਦੇ ਵਿੱਚ ਸਿਸਟਮ ਲੱਗਿਆ ਆਪਣਾ ਏਅਰਬੈਗ ਦਾ, ਉਹ ਜਦੋਂ ਗੱਡੀ ਟੱਚ ਹੁੰਦੀ ਹੈ ਕਿਤੇ ਫਿਰ ਏਅਰਬੈਗ ਖੁੱਲਦੇ ਆ, ਜਦੋਂ ਬੰਪਰ ਟੱਚ ਹੋਊਗਾ ਮੇਰਾ ਖਿਆਲ ਵੀ ਏਅਰਬੈਗ ਨਹੀਂ ਖੁੱਲਦੇ। ਇੱਕ ਤਾਂ ਇਸ ਚੀਜ਼ ਦਾ ਥੋੜ੍ਹਾ ਜਿਹਾ ਨੁਕਸਾਨ ਹੈ। ਇੱਕ ਜਦੋਂ ਕੋਈ ਅੱਗੇ ਪਿੱਛੇ ਗੱਡੀ ਜਾਂ ਅੱਗੇ ਜਾ ਰਹੀ ਜਿਵੇਂ ਉਹਦੇ ਵਿੱਚ ਵੱਜਦੋਂ ਵੱਜਦੀ ਹੈ, ਉਹ ਬੰਪਰ ਥੋੜ੍ਹਾ ਹਾਰਡ ਹੁੰਦਾ ਤਾਂ ਉਹਦਾ ਅਗਲੀ ਗੱਡੀ ਦਾ ਵੀ ਨੁਕਸਾਨ ਕਰਦਾ ਹੈ। ਅੰਬਾਲਾ ਸ਼ਹਿਰ ਦੇ ਮਨਮੋਹਨ ਨਗਰ ਵਿੱਚੋਂ ਇੱਕ 11 ਸਾਲਾ ਬੱਚੀ ਦੇ ਭੀਖ ਮੰਗਵਾਉਣ ਦੀ ਸ਼ਿਕਾਇਤ ਜ਼ਿਲ੍ਹਾ ਬਾਲ ਸਾਂਭ ਸੰਭਾਲ ਵਿਭਾਗ ਨੂੰ ਮਿਲੀ ਸੀ, ਜਿਸ ਦੇ ਕਾਰਵਾਈ ਕਰਦੇ ਹੋਏ ਵਿਭਾਗ ਵੱਲੋਂ ਬੱਚੀ ਨੂੰ ਰੈਸਕਿਊ ਕਰਵਾਇਆ ਗਿਆ। ਜਾਣਕਾਰੀ ਮੁਤਾਬਿਕ ਜਿਸ ਨੇ ਬੱਚੀ ਨੂੰ ਗੋਦ ਲਿਆ ਸੀ ਉਸਦੀ ਮੌਤ ਹੋ ਚੁੱਕੀ ਹੈ ਅਤੇ ਬੱਚੀ ਦਾ ਪਾਲਣ ਪੋਸ਼ਣ ਕੋਈ ਹੋਰ ਵਿਅਕਤੀ ਕਰ ਰਿਹਾ ਸੀ, ਜਿੱਥੇ ਮਾਸੂਮ ਤੋਂ ਭੀਖ ਮੰਗਵਾਈ ਜਾ ਰਹੀ ਸੀ। ਬੱਚੀ ਨੇ ਇੱਕ ਬਾਬੇ ਤੇ ਅਸ਼ਲੀਲ ਹਰਕਤਾਂ ਕਰਨ ਅਤੇ ਮੂੰਹ ਬੋਲੇ ਪਿਤਾ ਤੇ ਸ਼ਰਾਬ ਪੀ ਕੇ ਮਾਰਕੁੱਟ ਕਰਨ ਦਾ ਦੋਸ਼ ਲਗਾਇਆ। ਫਿਲਹਾਲ ਮਾਸੂਮ ਜ਼ਿਲ੍ਹਾ ਬਾਲ ਸਾਂਭ ਸੰਭਾਲ ਵਿਭਾਗ ਦੀ ਦੇਖ ਰੇਖ ਵਿੱਚ ਹੈ। ਮੇਰਾ ਨਾਮ ਸੰਤ ਬਾਬਾ ਗੋਬਿੰਦ ਦਾਸ ਹੈ। ਨਹੀਂ, ਐਸਾ ਕੁਛ ਨਹੀਂ ਹੈ। ਬੱਚੀ ਬਹੁਤ ਪ੍ਰੈਸ਼ਰ ਮੇ ਥੀ ਇਨ ਲੋਗੋਂ ਕੇ, ਕਿਉਂਕਿ 6 ਸਾਲ ਸੇ ਬੱਚੀ ਇਨ ਲੋਗੋਂ ਕੇ ਦਬਾਵ ਮੇ ਹੈ ਔਰ ਜੋ ਹੈ ਬੱਚੀ ਕੋ ਇਹ ਭੀਖ ਵਗੈਰਾ ਵੀ ਮੰਗਵਾਤੇ ਹੈਂ ਗੁਰਦੁਆਰੇ ਕੇ ਸਾਹਮਣੇ, ਮੰਜੀ ਸਾਹਿਬ ਗੁਰਦੁਆਰੇ ਕੇ ਸਾਹਮਣੇ ਬਿਠਾ ਕੇ। ਬੱਚੀ ਮੁਝੇ ਜੋ ਹੈ ਮਿਲੀ ਥੀ ਬਚਪਨ ਮੇ ਹੀ, ਛੋਟੀ ਬੱਚੀ ਸੀ, 2 ਘੰਟੇ ਕੀ ਥੀ ਇਹ ਬੱਚੀ ਜਿਸ ਟਾਈਮ ਮੁਝੇ ਮਿਲੀ ਹੈ। ਤੋ ਬੱਚੀ ਕੇ ਭਵਿਸ਼ਯ ਕੋ ਸੁਰਕਸ਼ਿਤ ਕਰਤੇ ਹੋਏ ਮੈਨੇ ਮੇਰੇ ਪੜੋਸ ਮੇ ਇੱਕ ਸੁਖਦੇਵ ਲਾਲ ਰਹਾ ਕਰਤਾ ਥਾ, ਉਸਕੇ ਕੋਈ ਆਸ ਔਲਾਦ ਵਗੈਰਾ ਨਹੀਂ ਥੀ। ਹਮਾਰੇ ਪਾਸ ਇੱਕ ਸਾਧੂ ਨੇ ਕੰਪਲੇਂਟ ਕੀ ਥੀ, ਵੋ ਸ਼ਮਸ਼ਾਨ ਘਾਟ ਮੇ ਜੋ ਹੈ ਵੋ ਸਾਧੂ ਰਹਤਾ ਹੈ ਕਿ ਇਹ ਬੱਚੀ ਜੋ ਹੈ ਮੁਝੇ ਲਾਵਾਰਿਸ ਮਿਲੀ ਥੀ ਔਰ ਉਸਨੇ ਆਗੇ ਕਿਸੀ ਕੋ ਗੋਦ ਦੇ ਦੀ, ਜਿਸ ਕੋ ਗੋਦ ਦੀ ਥੀ ਉਸਕੀ ਜੋ ਹੈ ਵੋ ਡੈਥ ਹੋ ਚੁੱਕੀ ਹੈ। ਅਭੀ ਬੱਚਾ ਜੋ ਹੈ ਕਿਸੀ ਰਿਸ਼ਤੇਦਾਰ ਕੇ ਪਾਸ ਹੀ ਰਹਿ ਰਹਾ ਹੈ, ਵੋ ਜੋ ਰਿਸ਼ਤੇਦਾਰ ਹੈ ਵੋ ਖੁਦ ਕੋ ਉਸਕੋ ਆਪਣਾ ਫਾਦਰ ਹੀ ਬਤਾਤਾ ਹੈ, ਜਬਕਿ ਬੱਚੀ ਐਸਾ ਕੁਛ ਵੀ ਨਹੀਂ ਬੋਲ ਰਹੀ। ਇਹ ਸੁਖਦੇਵ ਕੀ ਲੜਕੀ ਹੈ ਜੀ, ਸੁਖਦੇਵ ਨੇ ਗੋਦ ਲਈ ਥੀ, ਠੀਕ ਹੈ, ਸੁਖਦੇਵ ਕੇ ਪਾਸ ਮੈਂ ਰਹਤਾ ਬਚਪਨ ਸੇ ਰਹਤਾ ਥਾ ਜੀ।
जो बीमार होने लगे मैं घर पर रहता था, डंगर रखी हुई थी पहले, भैंसें रखी हुई थी, कहते मैं बीमार रहता हूँ, ये लड़की अब तू नहीं सामने है, मैं तुम्हारे हवाले करके जा रहा हूँ, मैं बीमार रहता हूँ, तू इसका बाप है, तू इसकी माँ है, देखभाल तू नहीं करनी है, जब तक आप ये लड़की बड़ी नहीं हो जाएगी, ब्याहने लायक नहीं हो जाएगी, पढ़ाई लिखाई तुम ही करोगे, ब्याहने के बाद तुम इसके मालिक आप ही हो। बाबा का क्या रोल है? बाबा जी यही है, साथ में लेके गए थे जब गोद ली थी मेरे मामा जी सुखदेव ने, ये साज को उनको लेके चले गए, चलो भी मैंने लड़की गोद लेनी है तो मेरे साथ चलो, फिर उनके जाके वहाँ जाके गोद में बैल हफ्ता लगे वहाँ से गोद लेके आए थे। गुरु गोबिंद सिंह जी का 355 प्रकाश पुरब राष्ट्रीय पद्धर पटना साहिब मनाया जा रहा है, जिसके संबंध में अंबाला छावनी रेलवे स्टेशन से स्पैशल रेल श्रद्धालुओं के जत्थे को लेकर पटना साहिब के लिए रवाना हुई। साबका CPS बख्शीश सिंह विरक ने रेल को हरी झंडी देकर रवाना किया, खुद भी पटना साहिब लिए रवाना हुए। इस मौके श्रद्धालुओं वालों मुफ्त रेल सेवा लिए सरकार का धन्यवाद भी किया गया। हाँ जी, हाँ जी, मैं अज पटना साहिब कला नहीं जा रहा, ये बड़ी सानू खुशी की गल है कि गुरु गोबिंद सिंह जी का जो प्रकाश पर्व से उसका जो अंतिम समारोह है उसका समागम पटना साहब की उस पवित्र धरती से मनाया जा रहा है, जिहड़ा समागम एक राष्ट्रीय स्तर से मनाया जा रहा है, उसके विच हरियाणा के मुख्यमंत्री माननीय मनोहर लाल जी ने हरियाणा की संगत को बहुत वधिया एक सौगात दी है, उन्होंने दो ट्रेना हरियाणा तो अपनी सरकार वालों पटना साहब जाने वास्ते उन्होंने अज का टाइम दिता हुआ है, जिड़ी ट्रेन अंबाले तो हम 9:25 से चलेगी, संगत सारी पटने वास्ते तैयार है, बहुत सोहना अरेजमेंट किया गवर्नमेंट ने, सारा हर तरह का इंसान जेड़ा नहीं भी कभी घरों निकलिया वह भी इस गड्डी जा रहा है, बहुत चंगा अरेजमेंट है, बहुत सोहनी प्लानिंग है, बहुत सोहना सिस्टम है, और चलो अपना चंगे अपना बन के जा रहे हैं सारे जने, सारे अपने ध्यान नाल बैठे हैं, कोई यही गल नहीं है। सिंह महाराज का 350 साल गुरपर्व है, वो मनाने वास्ते हरियाणा सरकार ने संगत दे जाने वास्ते जितों अंबाला कैंट तो एक स्पेशल गड्डी ट्रेन की है, संगत जा रही है, सरकार ने हर तरह के पुख्ता इंतजाम किए हुए हैं, गुरु ग्रंथ साहब जी के महाराज गुरु गोबिंद सिंह जी की जन्म भूमि से जाने वास्ते संगत तैयार बर तैयार खड़िया ने, सरकार प्रशासन पूरी तरह अलर्ट है। अमृतसर के स्थानक शिवाला भैया के नज़दीक हिंदू संघर्ष सेना वालों एक प्रोग्राम पंजाब चेयरमैन कौशल कुमार शर्मा ते पंजाब यूथ प्रधान अमित चड्डा की प्रधानगी विच करवाया गया, जिस विच इस राष्ट्रीय संगठन के राष्ट्रीय प्रधान अरुण कुमार पोपा ते राष्ट्रीय चेयरमैन योगेश महाजन ने विशेष तौर पर शिरकत की। इस मौके आए खास लोगों नू सरोपा साहिब दे के सम्मानित भी किया गया। अमृतसर शहरी प्रधान की नियुक्ति पत्र दिता, अमन कुमार शर्मा जी ने जिला प्रधान नियुक्त किया, इन्हों नियुक्ति पत्र देते गए, मेरी एक सारी जनता को अपील आ कि तुम सारे अमन शर्मा जी उत्ते जिम चला रहे हैं। जांदियां दे एक नज़र आज दी अहम सुर्खियां ते, हुबली की परिवर्तन यात्रा रैली में शामिल होए योगी आदित्यनाथ, कहा कांग्रेस सरकार हनुमान जी की नहीं बल्कि टीपू सुल्तान की करती है पूजा। बठिंडा विच गैंगस्टर प्रभदीप सिंह की पत्नी ने की प्रेस वार्ता, कहा आखिरी बार पति का नहीं वेखन दिता गया मुंह, इन्हों अफसरों के खिलाफ होवे कार्रवाई नहीं तो इंसाफ लिए खड़कावांगी हाई कोर्ट का दरवाजा। रोजी रोटी कमाने लिए विदेश गए विधवावां दे पुत नूं दुबई विच कंपनी ने बनाया बंधक, विदेश मंत्री सुषमा स्वराज कोलों मदद की कीती मंग। फिलहाल बुलेटिन विच इन्ना ही, नवीं ताजिया खबर लैके फिर हाजिर होवांगे, अदों तक लई मैनूं रचना शर्मा नूं दिओ इजाजत, धन्यवाद।